वक्त-वक्त तस्वीरां दे दौरान तुहानू असीं दिखा रहे हैं कि अफगानिस्तान की स्थिति जो है इस वेले किस तरह की बनी हुई है। लोगों के वलों शोर शराबे किए जा रहे ने, लोग ने जिहड़े सड़कों ते उतर आए ने। दूजी तस्वीर यह है भी तालिबान के वलों जो कब्जा अफगानिस्तान ते किया गया किस तरह की हैवानियत दिखाई जा रही है। पार्क खाली हो गए ने, इस दे चलदे उन्हां दी स्थिति की बनी हुई है। जिद्दां मसा ही प्यासे नूं पानी मिलदा है, जिवें मसा ही इन्हां नूं कुछ चीज़ां दिखाईयां हुंदियां ने, इस तरह दा इन्हां दी वाणी नज़र आ रही है। तुसीं देख सकते हो तस्वीरां दे विच कि किस तरह जिम्मां दे विच वड़ वड़ के धक्के मुक्की दे नाल आपस दे विच लगे हुए ने। वह बच्चों दी चीज़ां ने जिहड़ियां उन्हां दे नाल खेडे जा रहे ने। प्ले मॉल्स हुंदे ने जिहड़े, जिन्हां दे विच बच्चे किसी दिन आ के खेडदे सीगे जां संडे वाले दिन इंजॉय हुंदा सी। इक खुशनुमा देश दे विच इक वधिया स्थिति जिहड़ी बनी हुई सी एकदम जो बदल गई तालिबान दे आउण दे नाल। अफगानिस्तान दी स्थिति तुसीं इस वेले देख सकते हो तस्वीरां दे विच, बार बार तुहानूं दिखा रहे हां। वीडियोज़ लगातार जो ने वायरल हो रही ने। पहला एक ग्राउंड दे विच एक सैट बनया है, उसके उत्ते किदा हफड़ा दफड़ी करते हैं, किदा मौज मस्तियां कर रहे हैं, जिवें मसा ही कोई चीज़ एक व्यक्ति नूं थियाई हुंदी है, अपनी आजादी जी रहे ने। एक पासे सोचण वाली गल है कि तालिबान दे वलों पछमी देशों का प्रभाव खत्म करन दे लई अपनी कट्टरपंथा दिखाई जाती है, अपनी कट्टरपंथा नूं अगे रखन दे लई तालिबान दे वलों अफगानिस्तान दे विच कब्जा किया गया। तो हुण ओह पछमी जिहड़ियां चीज़ां ने उन्हां नूं किते ना किते इंजॉय कर रहे ने। तस्वीरां दे विच नज़र आ रहे हैं कि किस तरह मनोरंजन कर रहे ने, अपना उछल रहे ने, छलांगा मारियां जा रही ने, छाला मारियां जा रही ने कि असी आजाद हो गए, असी कब्जा कर लिया। पहला बीते दिन तुहानूं तस्वीरां दिखाईयां कि राष्ट्रीय भवन दे विच उन्हां ने अपना कब्जा कर लिया, राष्ट्रीय भवन दे विच जश्न का माहौल है। तो हुण पूरे तालिबान दे वलों पूरे अफगानिस्तान दे विच जिन्नियां भी वख-वख शहरां दे विच चीज़ां ने, चाहे वह मॉल ने, रेस्टोरेंट ने, उन्हां दे विच जा के अपना कब्जा एक तरह का दिखाया जा रहा है कि असी पूरी तरह मुकम्मल तौर पर तालिबान ने कट्टरपंथी ने पूरा कब्जा कर लिया अफगानिस्तान के उत्ते। ये तस्वीर तुहानू लगातार असी दिखा रहे हैं कि किस तरह वख-वख तरीकों के नाल अपना मनोरंजन किया जा रहा है, अपना इंजॉय किया जा रहा है। एक पासे तस्वीर तुसीं ये भी देखो कि सड़कों ते लोग उजड़ गए ने। अफगानिस्तान की स्थिति इस वेले डरापूर्ण बनी हुई है क्योंकि डर रहे ने लोग, होर देश ने भावें होवे पाकिस्तान होवे, भावें वह भारत होवे, चाहे अमरीका होवे, वह भी डर रहे क्योंकि पहला संधि कर ली अमरीका की जिहड़ी फौज है वापस चली गई, तो हुण संधि तो बाद वड्डा खमियाजा ना किते भुगतना पै जाए, यह सवाल खड़े हो रहे ने। क्योंकि तालिबान दे वलों जो मंजर दिखाया जा रहा है होरना देशां दे लई, इह सोचण वाली गल बनी हुई है कि किस तरह मनोरंजन कर रहे ने। एक तरह पागलपंती भी नजर आ रही है, मनोरंजन इस तरह पेश हो रहा है कि जिद्दां मसा ही प्यासे नूं घड़ा थियाया होवे। इह वाली स्थिति इस वेले दी बनी हुई है तनावपूर्ण अफगानिस्तान दे विच। तालिबानियां दे वलों कब्जा किया गया ते उस तों बाद वख-वख अधारियां दे विच जाके खेड स्कूल जिम सारिआं दे विच जाके कब्जा उन्हां दा हुंदा होया नजर आ रहा है। क्योंकि तस्वीरां दे विच साफ साफ नजर आ रहा है कि अपनी मर्जी दे नाल चीज़ां वरत रहे ने, अपनी मर्जी दे नाल शोषण किया जा रहा है। भी कहा जा रहा है कि लड़कियां नूं बंदी बनाउण दी भी कोशिश करनगे तालिबान, कट्टरपंथी नूं जरूर थोपणगे, ये भी इसार लगाए जा रहे ने कि हुण पूरी तरह पछमी साइड है जिहड़ी उन्हां दे वल्लों पछाड़ी जाएगी, तालिबान का कब्जा जो है पूरी तरह मुकम्मल तौर पर अफगानिस्तान ते नज़र आएगा।
ਵੱਖ-ਵੱਖ ਤਸਵੀਰਾਂ ਦੇ ਦੌਰਾਨ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਅਫਗਾਨਿਸਤਾਨ ਦੀ ਸਥਿਤੀ ਜੋ ਹੈ ਇਸ ਵੇਲੇ ਕਿਸ ਤਰ੍ਹਾਂ ਦੀ ਬਣੀ ਹੋਈ ਹੈ। ਲੋਕਾਂ ਦੇ ਵੱਲੋਂ ਸ਼ੋਰ ਸ਼ਰਾਬੇ ਕੀਤੇ ਜਾ ਰਹੇ ਨੇ, ਲੋਕ ਨੇ ਜਿਹੜੇ ਸੜਕਾਂ 'ਤੇ ਉਤਰ ਆਏ ਨੇ, ਅਤੇ ਦੂਜੀ ਤਸਵੀਰ ਇਹ ਹੈ ਵੀ ਤਾਲਿਬਾਨ ਦੇ ਵੱਲੋਂ ਜੋ ਕਬਜ਼ਾ ਅਫਗਾਨਿਸਤਾਨ 'ਤੇ ਕੀਤਾ ਗਿਆ ਕਿਸ ਤਰ੍ਹਾਂ ਦੀ ਹੈਵਾਨੀਅਤ ਦਿਖਾਈ ਜਾ ਰਹੀ ਹੈ। ਪਾਰਕ ਖਾਲੀ ਹੋ ਗਏ ਨੇ, ਇਸ ਦੇ ਚੱਲਦਿਆਂ ਉਹਨਾਂ ਦੀ ਸਥਿਤੀ ਕੀ ਬਣੀ ਹੋਈ ਹੈ। ਜਿੱਦਾਂ ਮਸਾਂ ਹੀ ਪਿਆਸੇ ਨੂੰ ਪਾਣੀ ਮਿਲਦਾ ਹੈ, ਜਿਵੇਂ ਮਸਾਂ ਹੀ ਇਹਨਾਂ ਨੂੰ ਕੁਝ ਚੀਜ਼ਾਂ ਦਿਖਾਈਆਂ ਹੁੰਦੀਆਂ ਨੇ, ਇਸ ਤਰ੍ਹਾਂ ਦਾ ਇਹਨਾਂ ਦੀ ਬਾਣੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿੰਮਾਂ ਦੇ ਵਿੱਚ ਵੜ ਵੜ ਕੇ ਧੱਕੇ ਮੁੱਕੀ ਦੇ ਨਾਲ ਆਪਸ ਦੇ ਵਿੱਚ ਲੱਗੇ ਹੋਏ ਨੇ। ਉਹ ਬੱਚਿਆਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਦੇ ਨਾਲ ਖੇਡੇ ਜਾ ਰਹੇ ਨੇ। ਪਲੇ ਮੋਲਸ ਹੁੰਦੇ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਬੱਚੇ ਕਿਸੇ ਦਿਨ ਆ ਕੇ ਖੇਡਦੇ ਸੀਗੇ ਜਾਂ ਸੰਡੇ ਵਾਲੇ ਦਿਨ ਇੰਜੋਏ ਹੁੰਦਾ ਸੀ। ਇੱਕ ਖੁਸ਼ਨੁਮਾ ਦੇਸ਼ ਦੇ ਵਿੱਚ ਇੱਕ ਵਧੀਆ ਸਥਿਤੀ ਜਿਹੜੀ ਬਣੀ ਹੋਈ ਸੀ, ਇੱਕਦਮ ਜੋ ਬਦਲ ਗਈ ਤਾਲਿਬਾਨ ਦੇ ਆਉਣ ਦੇ ਨਾਲ। ਅਫਗਾਨਿਸਤਾਨ ਦੀ ਸਥਿਤੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਾਰ ਬਾਰ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓਜ਼ ਲਗਾਤਾਰ ਜੋ ਨੇ ਵਾਇਰਲ ਹੋ ਰਹੀਆਂ ਨੇ। ਪਹਿਲਾਂ ਇੱਕ ਗਰਾਊਂਡ ਦੇ ਵਿੱਚ ਇੱਕ ਸੈੱਟ ਬਣਿਆ ਹੈ, ਉਸਦੇ ਉੱਤੇ ਕਿੱਦਾਂ ਹਫੜਾ ਦਫੜੀ ਕਰਦੇ ਨੇ, ਕਿੱਦਾਂ ਮੌਜ ਮਸਤੀਆਂ ਕਰ ਰਹੇ ਨੇ, ਜਿਵੇਂ ਮਸਾਂ ਹੀ ਕੋਈ ਚੀਜ਼ ਇੱਕ ਵਿਅਕਤੀ ਨੂੰ ਧਿਆਈ ਹੁੰਦੀ ਹੈ, ਆਪਣੀ ਆਜ਼ਾਦੀ ਜੀ ਰਹੇ ਨੇ। ਇੱਕ ਪਾਸੇ ਸੋਚਣ ਵਾਲੀ ਗੱਲ ਹੈ ਕਿ ਤਾਲਿਬਾਨ ਦੇ ਵੱਲੋਂ ਪੱਛਮੀ ਦੇਸ਼ਾਂ ਦਾ ਪ੍ਰਭਾਵ ਖਤਮ ਕਰਨ ਦੇ ਲਈ ਆਪਣੀ ਕੱਟੜਪੰਥਾ ਦਿਖਾਈ ਜਾਂਦੀ ਹੈ। ਆਪਣੀ ਕੱਟੜਪੰਥਾ ਨੂੰ ਅੱਗੇ ਰੱਖਣ ਦੇ ਲਈ ਤਾਲਿਬਾਨ ਦੇ ਵੱਲੋਂ ਅਫਗਾਨਿਸਤਾਨ ਦੇ ਵਿੱਚ ਕਬਜ਼ਾ ਕੀਤਾ ਗਿਆ, ਅਤੇ ਹੁਣ ਉਹ ਪੱਛਮੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇੰਜੋਏ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੈ ਕਿ ਕਿਸ ਤਰ੍ਹਾਂ ਮਨੋਰੰਜਨ ਕਰ ਰਹੇ ਨੇ, ਆਪਣਾ ਉੱਛਲ ਰਹੇ ਨੇ, ਛਲਾਂਗਾਂ ਮਾਰੀਆਂ ਜਾ ਰਹੀਆਂ ਨੇ, ਛਾਲਾਂ ਮਾਰੀਆਂ ਜਾ ਰਹੀਆਂ ਨੇ ਕਿ ਅਸੀਂ ਆਜ਼ਾਦ ਹੋ ਗਏ, ਅਸੀਂ ਕਬਜ਼ਾ ਕਰ ਲਿਆ। ਪਹਿਲਾਂ ਬੀਤੇ ਦਿਨੀ ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਰਾਸ਼ਟਰੀ ਭਵਨ ਦੇ ਵਿੱਚ ਉਹਨਾਂ ਨੇ ਆਪਣਾ ਕਬਜ਼ਾ ਕਰ ਲਿਆ, ਰਾਸ਼ਟਰੀ ਭਵਨ ਦੇ ਵਿੱਚ ਜਸ਼ਨ ਦਾ ਮਾਹੌਲ ਹੈ, ਅਤੇ ਹੁਣ ਪੂਰੇ ਤਾਲਿਬਾਨ ਦੇ ਵੱਲੋਂ ਪੂਰੇ ਅਫਗਾਨਿਸਤਾਨ ਦੇ ਵਿੱਚ ਜਿੰਨੀਆਂ ਵੀ ਵੱਖ ਵੱਖ ਸ਼ਹਿਰਾਂ ਦੇ ਵਿੱਚ ਚੀਜ਼ਾਂ ਨੇ, ਚਾਹੇ ਉਹ ਮੌਲ ਨੇ, ਰੈਸਟੋਰੈਂਟ ਨੇ, ਉਹਨਾਂ ਦੇ ਵਿੱਚ ਜਾ ਕੇ ਆਪਣਾ ਕਬਜ਼ਾ ਇੱਕ ਤਰ੍ਹਾਂ ਦਾ ਦਿਖਾਇਆ ਜਾ ਰਿਹਾ ਕਿ ਅਸੀਂ ਪੂਰੀ ਤਰ੍ਹਾਂ ਮੁਕੰਮਲ ਤੌਰ 'ਤੇ ਤਾਲਿਬਾਨ ਨੇ, ਕੱਟੜਪੰਥੀ ਨੇ ਪੂਰਾ ਕਬਜ਼ਾ ਕਰ ਲਿਆ ਅਫਗਾਨਿਸਤਾਨ ਦੇ ਉੱਤੇ। ਇਹ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਖ ਵੱਖ ਤਰੀਕਿਆਂ ਦੇ ਨਾਲ ਆਪਣਾ ਮਨੋਰੰਜਨ ਕੀਤਾ ਜਾ ਰਿਹਾ, ਆਪਣਾ ਇੰਜੋਏ ਕੀਤਾ ਜਾ ਰਿਹਾ। ਇੱਕ ਪਾਸੇ ਤਸਵੀਰਾਂ ਤੁਸੀਂ ਇਹ ਵੀ ਦੇਖੋ ਕਿ ਸੜਕਾਂ 'ਤੇ ਲੋਕ ਉੱਜੜ ਗਏ ਨੇ। ਅਫਗਾਨਿਸਤਾਨ ਦੀ ਸਥਿਤੀ ਇਸ ਵੇਲੇ ਡਰਾਂਪੂਰਨ ਬਣੀ ਹੋਈ ਹੈ, ਕਿਉਂਕਿ ਡਰ ਰਹੇ ਨੇ ਲੋਕ, ਹੋਰ ਦੇਸ਼ ਨੇ, ਭਾਵੇਂ ਹੋਵੇ ਪਾਕਿਸਤਾਨ ਹੋਵੇ, ਭਾਵੇਂ ਉਹ ਭਾਰਤ ਹੋਵੇ, ਚਾਹੇ ਅਮਰੀਕਾ ਹੋਵੇ, ਉਹ ਵੀ ਡਰ ਰਿਹਾ, ਕਿਉਂਕਿ ਪਹਿਲਾਂ ਸੰਧੀ ਕਰ ਲਈ, ਅਮਰੀਕਾ ਦੀ ਜਿਹੜੀ ਫੌਜ ਹੈ ਉਹ ਵਾਪਸ ਚਲੀ ਗਈ, ਅਤੇ ਹੁਣ ਸੰਧੀ ਤੋਂ ਬਾਅਦ ਵੱਡਾ ਖਮਿਆਜ਼ਾ ਨਾ ਕਿਤੇ ਭੁਗਤਣਾ ਪੈ ਜਾਏ, ਇਹ ਸਵਾਲ ਖੜ੍ਹੇ ਹੋ ਰਹੇ ਨੇ, ਕਿਉਂਕਿ ਤਾਲਿਬਾਨ ਦੇ ਵੱਲੋਂ ਜੋ ਮੰਜ਼ਰ ਦਿਖਾਇਆ ਜਾ ਰਿਹਾ ਹੋਰਨਾਂ ਦੇਸ਼ਾਂ ਦੇ ਲਈ, ਇਹ ਸੋਚਣ ਵਾਲੀ ਗੱਲ ਬਣੀ ਹੋਈ ਹੈ ਕਿ ਕਿਸ ਤਰ੍ਹਾਂ ਮਨੋਰੰਜਨ ਕਰ ਰਹੇ ਨੇ। ਇੱਕ ਤਰ੍ਹਾਂ ਪਾਗਲਪੰਥੀ ਵੀ ਨਜ਼ਰ ਆ ਰਹੀ ਹੈ, ਮਨੋਰੰਜਨ ਇਸ ਤਰ੍ਹਾਂ ਪੇਸ਼ ਹੋ ਰਿਹਾ ਕਿ ਜਿੱਦਾਂ ਮਸਾਂ ਹੀ ਪਿਆਸੇ ਨੂੰ ਘੜਾ ਥਿਆਇਆ ਹੋਵੇ, ਇਹ ਵਾਲੀ ਸਥਿਤੀ ਇਸ ਵੇਲੇ ਦੀ ਬਣੀ ਹੋਈ ਹੈ। ਤਣਾਅਪੂਰਨ ਅਫਗਾਨਿਸਤਾਨ ਦੇ ਵਿੱਚ ਤਾਲਿਬਾਨੀਆਂ ਦੇ ਵੱਲੋਂ ਕਬਜ਼ਾ ਕੀਤਾ ਗਿਆ, ਅਤੇ ਉਸ ਤੋਂ ਬਾਅਦ ਵੱਖ ਵੱਖ ਅਦਾਰਿਆਂ ਦੇ ਵਿੱਚ ਜਾ ਕੇ, ਖੇਡ, ਸਕੂਲ, ਜਿਮ, ਸਾਰਿਆਂ ਦੇ ਵਿੱਚ ਜਾ ਕੇ ਕਬਜ਼ਾ ਉਹਨਾਂ ਦਾ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਤਸਵੀਰਾਂ ਦੇ ਵਿੱਚ ਸਾਫ਼ ਸਾਫ਼ ਨਜ਼ਰ ਆ ਰਿਹਾ ਕਿ ਆਪਣੀ ਮਰਜ਼ੀ ਦੇ ਨਾਲ ਚੀਜ਼ਾਂ ਵਰਤ ਰਹੇ ਨੇ, ਆਪਣੀ ਮਰਜ਼ੀ ਦੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਇਹ ਵੀ ਕਿਹਾ ਜਾ ਰਿਹਾ ਕਿ ਲੜਕੀਆਂ ਨੂੰ ਬੰਦੀ ਬਣਾਉਣ ਦੀ ਵੀ ਕੋਸ਼ਿਸ਼ ਕਰਨਗੇ ਤਾਲਿਬਾਨ, ਕੱਟੜਪੰਥੀ ਨੂੰ ਉਹ ਜ਼ਰੂਰ ਥੋਪਣਗੇ। ਇਹ ਵੀ ਇਸਾਰ ਲਗਾਏ ਜਾ ਰਹੇ ਨੇ ਕਿ ਹੁਣ ਪੂਰੀ ਤਰ੍ਹਾਂ ਪੱਛਮੀ ਸਾਈਡ ਹੈ ਜਿਹੜੀ ਉਹਨਾਂ ਦੇ ਵੱਲੋਂ ਪਛਾੜੀ ਜਾਵੇਗੀ, ਤਾਲਿਬਾਨ ਦਾ ਕਬਜ਼ਾ ਜੋ ਹੈ ਪੂਰੀ ਤਰ੍ਹਾਂ ਮੁਕੰਮਲ ਤੌਰ 'ਤੇ ਅਫਗਾਨਿਸਤਾਨ 'ਤੇ ਨਜ਼ਰ ਆਵੇਗਾ। ਤਾਜ਼ੇ ਅਤੇ ਨਵੀਂ ਅਪਡੇਟ ਲੈਣ ਦੇ ਲਈ ਬਣੇ ਰਹੋ ਬ੍ਰੇਕਿੰਗ ਨਿਊਜ਼ ਪੰਜਾਬ ਦੇ ਨਾਲ। ਤੁਸੀਂ ਪਰੇਸ਼ਾਨ ਹੋ, 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਗੁਰੂ ਅਜਮੇਰੀ ਬਾਬਾ, ਸੰਪਰਕ ਕਰੋ 98721-70721। ਖੋਇਆ ਪਿਆਰ ਵਾਪਸ ਪਾਓ 24 ਘੰਟੇ ਚ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਿਆਰ ਚ ਧੋਖਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਬਿਮਾਰੀ ਚ ਦਵਾ ਨਾ ਲੱਗਣਾ, ਕੀਤਾ ਕਿਰਾਇਆ ਦਾ ਜੜ ਤੋਂ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹ ਪਿਆਰ ਪਾਓ, ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ, ਇੱਕ ਵਾਰ ਜ਼ਰੂਰ ਸੰਪਰਕ ਕਰਨ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਇਟਸ ਮਾਈ ਪ੍ਰੋਮਿਸ। ਸੰਪਰਕ ਕਰੋ 98721-70721।